टाइम अकाली दल ने कहा कि पंजाब बसे मैं उजड़ा है ना, तो पंजाब के पानियों की गल अकाली दल ने करी, पर ये कहते कि फैक्ट्री भी अकाली दल के राज च लगी सी। देन ही अकाली दल दी है। अकाली दल के राज का MLA बनया सीगा 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿਮਟਮ, ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਆ ਇਸ ਗੱਲ 'ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਹੈ,
ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ। ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲ ਪ੍ਰੋਸੈਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ। ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ। ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ। ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ। ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ। ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ। ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ
ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ, ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਭਾਤਾ, ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ, ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ, ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਜੀ ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ।
ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ 'ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ ਜੀ, ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ 'ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ, ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ।
ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਂਦੇ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਭਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਜੀ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ।
ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲਿਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਤੇ ਵਿਖਾਵਾਂਗੇ।
ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ। 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ, ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ
ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ 5 ਮਹੀਨਿਆਂ ਦੇ ਵਿੱਚ। ਜੇ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹੈ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ।
ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ ਜੀ, ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ,
ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ, ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ
ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ,
ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ। ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ, ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ
ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ ਸੀਐਮ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਾਫ਼, 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ?
ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ। ਮੈਂ ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ, ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ, ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ,
ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ, ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ। ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ, ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ, ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ।
ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ? ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ।
ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ, ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ।
ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇਣ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਭਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ।
ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬਰੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ, ਤੇ ਥੱਲੇ ਪਾਣੀ ਪਾਇਆ, ਪਾਣੀ
ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ। ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ? ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ। ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ। ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ 'ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ 'ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ 'ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ 'ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ
ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ। ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਂਦੇ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ।
ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ ਜੀ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ, ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ,
ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ।
ਸੋ ਪੰਜਾਬ ਦੀ ਗੱਲ ਕਰਨ ਚੱਲੇ ਹਾਂ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ। ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ। ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ
ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ, ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ, ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ, ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ, ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ 'ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ, ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ।
ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ। ਜੇ ਇੰਡਸਟਰੀ ਬੰਦ ਹੋ ਜਾਂਦੀ, ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ।
ਭਗਵਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ। ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ, ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ
ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਭਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ
ਧਰਨੇ ਨੂੰ ਦਿੱਤੀ ਹੋਈ ਆ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲਿਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ,
ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ, ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ। ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ, ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ, ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ, ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ, ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ, ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ, ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ, ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ 'ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ, ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ।
24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ, ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ?
ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ ਜੀ, ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ
ਬਰਦਾਸ਼ਤ ਨਹੀਂ ਕਰਨਾ ਵਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ, ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ, ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ।
ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਜੀ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ।
ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਹੈ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ। ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ 'ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ
ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ ਸੀਐਮ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ?
ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ ਐਨਓਸੀ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਿੱਦਣ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ,
ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ? ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ, ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਹੈਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਹੈਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਹੈਗਾ? ਸਰ ਦੇਖੋ ਜੀ 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ, ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ।
ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ? ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ।
ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ,
ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇਣ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ ਸੀਐਮ ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਹੈ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ ਸੀਐਮ ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ ਸੀਐਮ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਹੈ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉੱਜੜਾਂ, ਹੈ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ।
ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ। ਪਾਣੀ
ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ। ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ। 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ। ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ। ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ। ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ 'ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ 'ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ 'ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ 'ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ, ਆਪਦੇ ਚੋਣਾਂ ਜਿੱਤ ਕੇ ਆਓ ਜਾਓ,
ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ। ਆ ਜੀ ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ।
ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ ਜੀ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ, ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ,
ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਹੈ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ।
ਸੋ ਪੰਜਾਬ ਦੀ ਗੱਲ ਕਰਨ ਚੱਲੇ ਹਾਂ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ। ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ
ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ।
ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ। ਜੇ ਇੰਡਸਟਰੀ ਬੰਦ ਹੋ ਜਾਂਦੀ, ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ।
ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਹੈ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ। ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ 'ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ
ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ, ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ
ਧਰਨੇ ਨੂੰ ਦਿੱਤੀ ਹੋਈ ਆ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿਮਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ,
ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ, ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ। ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਵੀ ਆਹ ਦੇਖੋ ਜੀ, ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ, ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ, ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ, ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ, ਤੇ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ, ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ, ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ। 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ, ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ, ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ, ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ। ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ 'ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ।
24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ, ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ?
ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਹੈ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ
ਬਰਦਾਸ਼ਤ ਨਹੀਂ ਕਰਨਾ ਵਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਆ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ, ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਭਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ।
ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਜੀ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲਿਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜ਼ਰੂਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ।
ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਹੈ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਿੱਦਣ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇਣ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ 'ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ
ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ?
ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ, ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ, ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ,
ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ। ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ।
ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ, ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ।
ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ, ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ। ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ। ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ।
ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਹਾਂ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ।
ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ। ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ। ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ। 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ। ਪਾਣੀ
ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ। ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ? ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ। ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ। ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਹੈਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਹੈਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਹੈਗਾ? ਸਰ ਦੇਖੋ ਜੀ 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ 'ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ 'ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ 'ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ 'ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਆਓ ਜਾਓ
ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ। ਆ ਜੀ ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ। ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ।
ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ, ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ,
ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇਣ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ, ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ
ਪੰਜਾਬ ਬਸੇ ਮੈਂ ਉਜੜਾ ਹਨਾ ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਂਦੇ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ ਜੀ, ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ
2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ ਸਹੀ ਮੈਨੇ ਦੇ ਵਿੱਚ। ਲੱਗੀ ਸੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ। 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ। ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਂਦੇ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ। ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ
ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਰਹਿ ਗਈਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ, ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ, ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ, ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ, ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ।
ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ। ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ। ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ। 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ 'ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ? ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ।
ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਹੈਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਹੈਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਹੈਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ।
ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਤੇ ਵਿਖਾਵਾਂਗੇ।
ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ 'ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ
ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ 5 ਮਹੀਨਿਆਂ ਦੇ ਵਿੱਚ। ਜੇ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ। ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ। ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ। ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ।
ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ ਜੀ, ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ,
ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਂਦੇ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਆ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ
ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਜੀ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲਿਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ,
ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ। ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ। 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ, ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇਣ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ
ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ ਸੀਐਮ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ,
ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ, ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ। ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ
ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ, ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ? ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਹੈਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਹੈਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਹੈਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ।
ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ? ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ।
ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੌਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਅਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ, ਪਰ ਬਗਾਵਤ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੌਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੌਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ 'ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੌਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ, ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ।
ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ।
ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿਮਟਮ ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ। ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ। ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ, ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ। 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ। ਪਾਣੀ
ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ। ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ? ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ। ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ 'ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ 'ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ 'ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ 'ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਆਓ ਜਾਓ,
ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ। ਆ ਜੀ ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਂਦੇ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ।
ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਹੈ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ, ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ,
ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇਣ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ, ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ
ਪੰਜਾਬ ਬਸੇ ਮੈਂ ਉਜੜਾ ਹਨਾ ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ ਜੀ, ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ
2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ। 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ। ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ
ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ, ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ, ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ, ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ, ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ।
ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ 'ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ। ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ। ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ। ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ 'ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ? ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ, ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ।
ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ।
ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ ਐਨਓਸੀ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਤੇ ਵਿਖਾਵਾਂਗੇ।
ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ, ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ, ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ, ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ, ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ 'ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ
ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ 5 ਮਹੀਨਿਆਂ ਦੇ ਵਿੱਚ। ਜੇ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ।
ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ ਜੀ, ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ,
ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ
ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਹਾਂ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ,
ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ, ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ। ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ
ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ ਸੀਐਮ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ। ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ?
ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ,
ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ। ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਆ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਭਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ।
ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲਿਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ? ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ।
ਕੋਈ ਨਹੀਂ ਲੜਦਾਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਹੈ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ, ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ 'ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ।
ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇਣ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ ਸੀਐਮ ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ ਸੀਐਮ ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ ਸੀਐਮ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਜੇ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ।
ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿਮਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ। ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ। ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ। 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ। ਪਾਣੀ
ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਿੱਦਣ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ। ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ? ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ। ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਹੈਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਹੈਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਹੈਗਾ? ਸਰ ਦੇਖੋ ਜੀ 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਆਓ ਜਾਓ
ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ। ਆ ਜੀ ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ।
ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਿੱਦਣ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ 'ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ,
ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ ਸੀਐਮ ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ ਸੀਐਮ ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ ਸੀਐਮ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਸ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ 'ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ 'ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ ਹਨਾ ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ। ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ, ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ।
ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ। 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਿੱਦਣ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ। ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ। 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ। ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ
ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ, ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ, ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ, ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ, ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ, ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਂਦੇ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ।
ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ ਜੀ, ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਹੈ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ। ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ 'ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ, ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ।
ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ, ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ।
ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲਿਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਹੈ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਤੇ ਵਿਖਾਵਾਂਗੇ।
ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ, ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਂਦੇ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ,
ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ 5 ਮਹੀਨਿਆਂ ਦੇ ਵਿੱਚ। ਜੇ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ। ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹੈ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOC ਕੈਂਸਲ ਕਰਦੇ, ਲੋਕਾਂ ਨੇ ਧਰਨਾ ਚੱਕ ਲੈਣਾ।
ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤਾਂ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ,
ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ? ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ, ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਹੈਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਹੈਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਹੈਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ
ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ,
ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ। ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ, ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ
ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲਿਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ?
ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ ਐਨਓਸੀ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿਮਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ,
ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ, ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ, ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ, ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ।
ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ, ਮੈਂ ਜੇਲ੍ਹ ਜਾ ਕੇ ਆਇਆ। ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ? ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ।
ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਅਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ, ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਜੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ, ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ।
ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇਣ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ।
ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕੌਣ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ, ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਂਦਾ, ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਹੈ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ, ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ, ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਹੀ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ, ਤੇ ਥੱਲੇ ਪਾਣੀ ਪਾਇਆ, ਪਾਣੀ
ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ। ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ। ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਵਾਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ? ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ, ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ। ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ। ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ। ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ। ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ। ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ। ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ, ਆਪਦੇ ਚੋਣਾਂ ਜਿੱਤ ਕੇ ਆਓ ਜਾਓ,
ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਬਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ। ਆ ਜੀ ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖਿਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ। ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ। ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਇਹ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਇਹ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਆ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ, ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ।
ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ, ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਅਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ, ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ, ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਹੈ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ, ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ, ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ, ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ 'ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ, ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ, ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ, ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ, ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ,
ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ ਹੈ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਭਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਆ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਪਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਜੀ, ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ ਧਰਨੇ ਨੂੰ ਦਿੱਤੀ ਹੋਈ ਆ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫੇਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ।
ਸੋ ਪੰਜਾਬ ਦੀ ਗੱਲ ਕਰਨ ਚੱਲੇ ਹਾਂ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫ੍ਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਕੇ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਇਹਦੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ ਹਾਂ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਕਿ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ, ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ, ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ
ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਹੈ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ, ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ, ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ। ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ, ਜਦੋਂ ਸਮਾਂ ਸੀ ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000 ਪਲੱਸ ਆ ਰਿਹਾ ਜੀ ਸਾਡੇ ਇਲਾਕੇ ਦਾ, ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ। ਤੇ ਇੰਨਾ ਇਹਨਾਂ 'ਚ ਹਕਾਰ ਹੈ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ, ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ, ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ, ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਹਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ, ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ, ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ, ਕਿਸੇ ਹਿਸਾਬ ਨਾਲ ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ, ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ, ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ, ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ, ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਹੈ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ, ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ, ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ।
ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ। ਜੇ ਇੰਡਸਟਰੀ ਬੰਦ ਹੋ ਜਾਂਦੀ, ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ। ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰਾਂ ਨੇ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਪਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ, ਮਖੌਟਾ ਉਹਦਾ ਨਾਮ ਦਾ। ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ ਦੇਖੋ। ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾ ਗਾ, ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਦ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਹੈ ਇਹ ਵੀ ਧਰਨੇ ਨੂੰ ਦਿੱਤੀ ਹੋਈ ਹੈ, ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਸੀ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਆ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ, ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾਂ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇ ਨਹੀਂ ਅਕਾਲੀ ਦਲ ਦੀ ਆ, ਅਕਾਲੀ ਦਲ ਦੇ ਰਾਜ ਦਾ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOC ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ ਇੱਥੇ ਸਿੰਪਟਮ, ਉਹ ਸਟੇਜ ਤੇ ਆਏ ਪਏ ਆ।
ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਣੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰਾਇਆ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ 'ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੌਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ 'ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ 'ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ, ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ। ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ। ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ 'ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ। ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ। 2007 ਦੇ ਵਿੱਚ ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ। 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ 'ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ। ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ, ਫਲਾਣੇ 'ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜ੍ਹੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੇ ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024 ਦੇ ਵਿੱਚ ਅਸੀਂ ਫਿਰ ਇਹਨਾਂ ਦੀ ਵੀ ਛੁੱਟੀ ਕਰ ਦੇਣਗੇ। ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ ਹੈਗੀ ਤੇ ਸਰਕਾਰ ਨਾਮ ਦੇ ਸੁਪਨੇ ਹੀ ਲੈਂਦੇ ਰਹਿ ਜਾਣਗੇ। ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਕਿਸੇ ਹਿਸਾਬ ਨਾਲ
ਇਸ ਇੰਡਸਟਰੀ ਦੀਆਂ NOCਆਂ ਕੈਂਸਲ ਕਰ ਦੇ, ਇਹਨੂੰ ਬੰਦ ਕਰ ਦੇ, ਬੰਦ ਕਰਕੇ ਕੰਮ ਕਰਦੇ, ਕਿਉਂਕਿ ਲੋਕ ਬਹੁਤ ਵਿਰੋਧਤਾ 'ਚ ਹੈਗੇ ਆ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ 32-33 ਸਾਡੇ ਨਾਲ ਖੜੀਆਂ, 40-50 ਪਿੰਡ ਨਾਲ ਖੜੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਜੀ। ਉਹ ਕਹਿੰਦੇ ਆ ਵੀ ਇਹਨਾਂ ਨੂੰ ਕਰਨ ਦਿਓ ਜੋ ਕੁਛ ਕਰਦਾ, ਪਰ ਜਿਹੜਾ ਇਹਨਾਂ ਦਾ ਵਿਵਹਾਰ ਰਿਹਾ ਜੇਲ੍ਹਾਂ 'ਚ ਸਾਨੂੰ ਡੱਕਣ ਦਾ ਜਾਂ ਫਿਰ ਹੋਰ ਕੁਛ ਕਰਨ ਦਾ, ਜਾਂ ਸਾਨੂੰ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ, 8-8 ਜ਼ਿਲ੍ਹਿਆਂ ਦੀਆਂ ਪੁਲਿਸਾਂ ਆ ਕੇ ਲੋਕਾਂ ਨੂੰ ਮੈਂਟਲੀ ਟੌਰਚਰ ਕਰਦੀਆਂ ਰਹੀਆਂ। ਕਦੇ ਜੀਰਾ ਸ਼ਹਿਰ ਸੀਲ ਕਰਤਾ, ਕਦੇ ਤਲਵੰਡੀ ਸ਼ਹਿਰ ਸੀਲ ਕਰਤਾ, ਕਦੇ ਆ ਰੋਡ ਬਲੌਕ ਕਰਤੀ, ਕਦੇ ਕੁਛ ਕਰਤਾ। ਇਹ ਸਭ ਸਰਕਾਰ ਦੇ ਪੈਂਤਰੇ ਹੁੰਦੇ ਆ, ਮੈਂਟਲੀ ਟੌਰਚਰ ਕਰੀਏ ਲੋਕਾਂ ਨੂੰ। ਸਰਕਾਰ ਨੇ ਸਾਰੇ ਹੱਥ ਕੰਡੇ ਅਪਣਾ ਕੇ ਵੇਖ ਲਏ। ਉਦੋਂ ਬਾਅਦ ਸਾਨੂੰ ਫਿਰ ਜੇਲ੍ਹਾਂ 'ਚ ਭੇਜਿਆ ਵੀ ਇਹਨਾਂ ਨੂੰ ਜੇਲ੍ਹਾਂ 'ਚ ਪਾਓ ਯਾਰ, ਵੀ ਇਹ ਨਹੀਂ ਸੂਤ ਆਉਂਦੇ ਤਾਂ। ਤੇ ਮੈਂ ਤਾਂ ਕਹਿੰਦਾ ਪਾ ਦਿਓ ਭਾਈ, ਜਾਣ ਲਈ ਤਿਆਰ ਹਾਂ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਸ ਇੰਡਸਟਰੀ ਨੇ ਸਰ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਕੀਤਾ, ਜਿਹਦੀ ਕਦੇ ਭਰਪਾਈ ਅੱਜ ਤੱਕ ਹੋ ਹੀ ਨਹੀਂ ਸਕਦੀ। ਅਤੇ ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕ ਦੇਖੋ ਧਰਨਾ ਲਾਉਂਦੇ ਆ, ਆਪਦੇ ਹੱਕਾਂ ਲਈ ਲਾਉਂਦੇ ਆ। ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇਣ, ਇਹਦੀਆਂ NOCਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਕਿਉਂਕਿ ਲੋਕ ਸਰ ਵਿਹਲੇ ਥੋੜ੍ਹੀ ਆ ਜੀ, ਕੰਮਕਾਰ ਵਾਲੇ ਲੋਕ ਆ, ਜ਼ਿਮੀਂਦਾਰ ਕਿੱਤੇ ਵਾਲੇ ਲੋਕ ਹੈਗੇ ਆ ਸਾਰੇ ਤਕਰੀਬਨ ਜੀ। ਲੋਕਾਂ ਨੂੰ ਦੁੱਖ ਦੀ ਗੱਲ ਆ, ਇਸ ਸਰਕਾਰ 'ਚ ਧਰਨਾ ਲਾ ਕੇ ਆਪਦੇ ਹੱਕ ਮੰਗਾਉਣੇ ਪੈ ਰਹੇ ਆ। ਇਹ CM ਮਾਨ ਜਦੋਂ ਵਿਰੋਧੀ ਧਿਰ 'ਚ ਹੁੰਦਾ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦਾ ਹੁੰਦਾ ਸੀਗਾ, ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਲੋਕਾਂ ਦੀ ਸਰਕਾਰ ਆ ਤੇ ਤੁਹਾਡੀ ਪਹਿਲ ਦੇ ਆਧਾਰ ਤੇ ਮੈਂ ਗੱਲ ਸੁਣਿਆ ਕਰੂੰਗਾ। ਉਹੀ CM ਮਾਨ ਅੱਜ ਹਕਾਰ ਇੰਨਾ ਉਹ 'ਚ ਆ ਚੁੱਕਾ, ਮਾੜੇ ਬੰਦੇ ਦੀ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ ਗਾ। ਪਰ ਮੈਂ CM ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਇਹ ਫਰਮਾਨ ਤੁਹਾਨੂੰ ਬਦਲਣਾ ਪੈਣਾ। ਜਿਹੜੀ ਤਸ਼ੱਦਦ ਤੁਹਾਡੀ ਪੁਲਿਸ ਨੇ ਢਾਈ ਆ, ਜਾਂ ਜੋ ਤੁਸੀਂ ਪਰਚੇ ਕਰ ਰਹੇ ਹੋ, ਇਹ ਕਵਾਇਤ ਬਹੁਤ ਘਟੀਆ ਕਵਾਇਤ ਆ। ਇਹ ਤੁਹਾਨੂੰ ਇੱਕ ਦਿਨ ਮੂੰਹ ਦੀ ਖਾਣੀ ਪੈਣੀ ਹੈ 2024 ਦੇ ਇਲੈਕਸ਼ਨ ਵਿੱਚ। ਕਿੰਨਾ ਕੁ ਨੁਕਸਾਨ ਆ ਜਿਹੜਾ ਏਰੀਏ ਦਾ ਹੋ ਰਿਹਾ ਗਾ, ਇਲਾਕੇ ਦਾ ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਰਿਹਾ ਗਾ ਫੈਕਟਰੀ ਚੱਲਣ ਦੇ ਨਾਲ, ਤੇ ਹੁਣ ਫੈਕਟਰੀ ਬੰਦ ਆ, ਤੇ ਕਿੰਨਾ ਕੁ ਜਿਹੜਾ ਨੁਕਸਾਨ ਆ ਉਹ ਘਟਿਆ ਗਾ? ਸਰ ਦੇਖੋ ਜੀ, 5 ਮਹੀਨਿਆਂ ਤੋਂ ਤਕਰੀਬਨ ਫੈਕਟਰੀ ਬੰਦ ਪਈ ਆ। 24/7 ਨੂੰ ਧਰਨਾ ਲਾਇਆ ਸੀਗਾ ਤੇ ਤਕਰੀਬਨ 5 ਮਹੀਨਿਆਂ ਦੇ ਸਮਾਂ ਹੋ ਗਿਆ, ਤੇ 5 ਮਹੀਨਿਆਂ ਦੇ ਵਿੱਚ ਵਾਤਾਵਰਨ ਸਰ ਦੇਖੋ ਕਿੰਨਾ ਸਾਫ਼ ਹੋ ਗਿਆ ਸੀ। 5 ਮਹੀਨਿਆਂ ਦੇ ਵਿੱਚ ਇੰਡਸਟਰੀ ਪੱਕੀ ਬੰਦ ਹੋ ਜਾਂਦੀ ਆ ਤੇ ਵਾਤਾਵਰਨ ਤਾਂ ਸਰ ਜਮਾਂ ਹੀ ਠੀਕ ਹੋ ਜਾਊਗਾ ਜੀ। ਜਿਹੜੇ ਹੁਣ ਮਤਲਬ ਕਿ ਪਸ਼ੂ ਆ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹ ਨਹੀਂ ਮਰਨਗੇ। ਲੋਕਾਂ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਉਬਾਲ ਆ ਜਾਊਗਾ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੋ ਗਈਆਂ ਉਹ ਦੁਬਾਰਾ ਨਹੀਂ ਹੋਣੀਆਂ ਜੇ ਇੰਡਸਟਰੀ ਬੰਦ ਹੋ ਜਾਂਦੀ। ਜੇ ਚੱਲ ਗਈ ਸਰ, ਅਸੀਂ 40-50 ਪਿੰਡ ਮਾਰੇ ਜਾਵਾਂਗੇ, ਸਾਡਾ ਫਿਰ ਇੱਥੇ ਨਾਮੋ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸਿੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ, ਕਿਉਂਕਿ ਕੈਂਸਰ ਦੀ ਮਾਤਰਾ ਬਹੁਤ ਜ਼ਿਆਦਾ, ਬਲੱਡ ਸਟ੍ਰੋਕ ਹੋ ਗਿਆ ਜਾਂ ਹੋਰ ਜਿਹੜੀਆਂ ਹੈਲਥ ਰਿਲੇਟਡ ਪ੍ਰੋਬਲਮਸ ਹੈਗੀਆਂ ਇੰਨੀਆਂ ਜ਼ਿਆਦਾ ਆ ਰਹੀਆਂ, ਮੈਂ ਦੱਸਣ ਵੀ ਲੱਗ ਜਾ ਤੁਹਾਨੂੰ, ਮੈਨੂੰ ਬੜਾ ਸਮਾਂ ਲੱਗ ਜਾਣਾ। ਜਿਵੇਂ ਅਸੀਂ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਿਹੜਾ ਗੁਰੂਆਂ ਨੇ ਸੋਚਿਆ ਸੀ ਕਿ ਸਾਡਾ ਪੰਜਾਬ ਇੱਦਾਂ ਦਾ ਹੋਊਗਾ, ਕਿ ਉਹ ਲੱਗਦਾ ਵੀ ਪੰਜਾਬ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ? ਸਰ ਬਿਲਕੁਲ ਨਹੀਂ ਸਰਕਾਰਾਂ ਬਣਾਉਣ ਤੇ ਲੱਗੀਆਂ ਹੋਈਆਂ। ਸਰਕਾਰਾਂ ਦਾ ਤਾਂ ਇੱਕੋ ਹੀ ਮੁੱਖ ਏਜੰਡਾ ਵੀ ਚੋਣਾਂ ਜਿੱਤੋ, ਬਿਜ਼ਨਸ ਕਰੋ ਆਪਦੇ, ਚੋਣਾਂ ਜਿੱਤ ਕੇ ਉਹ ਜਾਓ। ਜਿਹੜੀਆਂ ਪਹਿਲਾਂ ਆਈਆਂ ਸੀ ਉਹ ਵੀ ਪੈਸੇ ਪੂਸੇ ਬਣਾ ਕੇ ਉਹ ਬੈਠੀਆਂ, ਤੇ ਇਹਦਾ ਵੀ ਪਤਾ ਲੱਗੀ ਜਾਂਦਾ ਕੀ ਕਰੀ ਜਾਂਦੀਆਂ। ਇਹਨਾਂ ਨੇ ਸਹੀ ਮਾਇਨੇ 'ਚ ਸਾਡੇ ਸਿਰ ਦੇ ਉੱਤੇ ਭਈਆਂ ਦਾ ਰਾਜ ਭਾਤਾ। ਹੁਕਮ ਦਿੱਲੀ ਵਾਲੇ ਦੇ ਰਹੇ ਆ, ਲਾਗੂ ਇਹਨਾਂ ਤੋਂ ਕਰਾ ਰਹੇ ਆ। ਭਗਵੰਤ ਮਾਨ ਮੇਰੇ ਹਿਸਾਬ ਨਾਲ ਤਾਂ ਮਖੌਟਾ ਹੈ ਇੱਕ, ਉਹਦੇ ਪੱਲੇ ਕੁਛ ਹੈ ਨਹੀਂ ਗਾ। ਮਖੌਟਾ ਉਹਦਾ ਨਾਮ ਦਾ, ਦਿੱਲੀ ਵਾਲੇ ਹੁਕਮ ਕਰਦੇ ਆ ਤੇ ਉਹ ਲਾਗੂ ਕਰਦਾ ਆ ਜੀ। ਦੇਖੋ, ਪਰ ਪੰਜਾਬ ਨੇ ਇਹਨਾਂ ਦਾ ਰਾਜ ਕਦੇ ਵੀ ਬਰਦਾਸ਼ਤ ਨਹੀਂ ਕਰਨਾਗਾ ਜੋ ਕੁਛ ਕਰਦੇ ਫਿਰਦੇ ਆ। ਭਗਵੰਤ ਮਾਨ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ ਤਾਂ ਕਹਿੰਦਾ ਦੇਖੇ ਆ, ਕਹਿੰਦਾ ਪਾਣੀ ਲਾਉਂਦੇ ਸਾਡੇ ਬਜ਼ੁਰਗ, ਕਹਿੰਦਾ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ, ਲੈ ਫਿਰ ਫੈਸਲੇ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ, ਲੈ ਫਿਰ ਫੈਸਲੇ। ਤੇ ਫਿਰ ਤੂੰ ਇੰਨਾ ਝਿਜਕਦਾ ਕਾਹਤੋਂ ਹੈ? ਪਹਿਲਾਂ ਤਾਂ ਹੋਰ ਬੋਲੀ ਜੀ ਬੋਲਦਾ ਸੀਗਾ, ਤੇ ਜਦੋਂ ਜਥੇਬੰਦੀਆਂ ਆ ਕੇ ਖੜ ਗਈਆਂ ਤੇ ਫਿਰ ਹੁਣ ਬਦਲ ਗਿਆ, ਹੁਣ ਉਹਦੀ ਟੋਨ ਹੀ ਬਦਲ ਗਈ ਆ। ਹੁਣ ਉਹਨੂੰ ਇਹ ਗੱਲ ਪਤਾ ਲੱਗ ਗਈ ਆ ਵੀ ਸਾਰਾ ਪੰਜਾਬ ਆ ਕੇ ਇੱਥੇ ਖੜ ਗਿਆ। ਤੇ ਜੇ ਹੁਣ ਕਿਸੇ ਤੇ ਵੀ ਪਰਚਾ ਪਾਊਗਾ ਜਾਂ ਕਿਹੋ ਜੀ ਕੋਈ ਵੀ ਕਵਾਇਤ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਤੇ ਪੰਜਾਬ ਦੇ ਲੋਕੋ ਫਿਰ ਤੁਸੀਂ ਇਹਦਾ ਰਾਜ ਭਾਗ ਬਦਲ ਦਿਓ। ਮੈਂ ਤਾਂ ਅਖੀਰ 'ਚ ਵੈਸੇ ਇਹੀ ਕਹਿਣਾ, ਫਿਰ 24 ਦੇ ਵਿੱਚ ਇਹਨਾਂ ਦਾ ਰਾਜ ਭਾਗ ਬਦਲ ਦਿਓ, ਫਿਰ ਇਹਨਾਂ ਨੂੰ ਮੌਕਾ ਨਾ ਦਿਓ ਹੋਰ ਕੋਈ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਫਤਿਹ ਸਿੰਘ ਢਿੱਲੋਂ ਮੌਜੂਦ ਸਨ, ਤਾਂ ਜਿਨ੍ਹਾਂ ਨੇ ਆਪਣੀ ਜਿਹੜੀ ਇਹ ਜ਼ਮੀਨ ਆ ਇਹ ਵੀ
ਧਰਨੇ ਨੂੰ ਦਿੱਤੀ ਹੋਈ ਆ ਕਿ ਕਿਹਾ ਗਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਜੇ, ਪਰ ਇਹ ਫੈਕਟਰੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਸੀਂ ਜਿਹੜੀ ਜ਼ਮੀਨ ਤੇ ਖੜੇ ਆ, ਜਿਹੜੀ ਧਰਤੀ ਤੇ ਖੜੇ ਆ, ਇਹ ਧਰਤੀ ਫਤਿਹ ਢਿੱਲੋਂ ਦੀ ਆ। ਪਿਛਲੇ 7 ਦਿਨਾਂ ਤੋਂ ਜਿਹੜਾ ਕਿ ਜੇਲ੍ਹ ਦੇ ਵਿੱਚ ਅਸੀਂ, ਤੇ ਹੁਣ ਜੇਲ੍ਹ ਦਾ ਜਿਹੜਾ ਕਿ ਸਫ਼ਰ ਆ ਉਹ ਵੀ ਤੈਅ ਕਰਕੇ ਫਿਰ ਧਰਨੇ ਦੇ ਵਾਲੀ ਥਾਂ ਤੇ ਪਹੁੰਚੇ ਨੇ। ਤਾਂ ਫਤਿਹ ਢਿੱਲੋਂ ਦਾ ਇਹੋ ਹੀ ਕਹਿਣਾ ਕਿ ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਪਰ ਜਿਹੜੀ ਫੈਕਟਰੀ ਆ ਉਸ ਨੂੰ ਤਾਲਾ ਲੱਗਣਾ ਚਾਹੀਦਾ ਤੇ ਉਸ ਨੂੰ ਬੰਦ ਹੋਣਾ ਚਾਹੀਦਾ। ਸੋ ਪੰਜਾਬ ਦੀ ਗੱਲ ਕਰਨ ਚੱਲੇ ਹਾਂ ਤਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ। ਸ਼ਰਾਬ ਫੈਕਟਰੀ ਦੇ ਮੂਹਰੇ ਆ ਤਾਂ ਇੱਥੇ ਅੱਜ ਕੁਝ ਕੁ ਲੋਕਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਵਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਵਸੇ ਮੈਂ ਉਜੜਾ, ਹੈ ਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਦਾ ਇਹ ਐਮਐਲਏ ਬਣਿਆ ਸੀਗਾ 2007 ਦੇ ਵਿੱਚ। ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ। ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਇਹ ਕਿਹੜੇ ਬਾਗ ਦੀ ਮੂਲੀ ਆ? ਤੇ ਜੇ ਇੱਕ ਵਾਰੀ ਇਹ ਚਲੇ ਗਏ, ਇਹਨਾਂ ਦੀ ਜੜ ਪੱਟੀ ਗਈ ਆਮ ਆਦਮੀ ਪਾਰਟੀ ਦੀ, ਇਦੋਂ ਬਾਅਦ ਸਰ ਇਹਨਾਂ ਦੀ ਕਦੇ ਵੀ ਸਰਕਾਰ ਨਹੀਂ ਆਉਣੀ। ਜਿੱਥੇ ਹੁਣ ਮੈਂ 7 ਦਿਨ ਲਾ ਕੇ ਆਇਆ, ਮੈਂ ਤਾਂ 7 ਮਹੀਨੇ ਵੀ ਲਾਉਣ ਲਈ ਤਿਆਰ ਹਾਂ, ਪਰ ਅਸੀਂ ਇੰਡਸਟਰੀ ਨਹੀਂ ਇਹਦੀ ਚੱਲਣ ਦੇਣੀ ਕਿਸੇ ਵੀ ਕੀਮਤ ਤੇ। ਜਿਹੜੀ ਸਰਕਾਰ ਕਹਿੰਦੀ ਕਿ ਅਸੀਂ ਬਦਲਾਅ ਲਿਆਵਾਂਗੇ, ਜਿਹੜੀ ਸਰਕਾਰ ਕਹਿੰਦੀ ਰਹੀ ਕਿ ਬਦਲਾਅ ਦੀ ਨੀਤੀ ਦੇ ਉੱਪਰ ਚੱਲਾਂਗੇ, ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਕੀ ਲੱਗਦਾ ਤੁਹਾਡੇ ਏਰੀਆ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੰਗਲਾ ਪੰਜਾਬ ਬਣ ਗਿਆ? ਉਹ ਸਰ ਕਾਹਦਾ ਬਦਲਾਅ ਹੈ ਜੀ? ਲੋਕਾਂ ਨੂੰ ਹੱਕ ਚਾਹੀਦਾ, ਲੋਕ ਧਰਨਾ ਹੀ ਨਾ ਲਾਉਣ। ਆ ਇੰਡਸਟਰੀ ਬੰਦ ਕਰ ਦੇ, ਮੇਰੀਆਂ ਐਨਓਸੀਆਂ ਕੈਂਸਲ ਕਰ ਦੇ, ਲੋਕਾਂ ਨੇ ਧਰਨਾ ਚੱਕ ਲੈਣਾ। ਜੇ ਚੱਲ ਗਈ ਸਰ ਅਸੀਂ 40-50 ਪਿੰਡ ਮਾਰੇ ਜਾਵਾਂਗੇ। ਸਾਡਾ ਫਿਰ ਇੱਥੇ ਨਾਮੂ ਨਿਸ਼ਾਨ ਨਹੀਂ ਲੱਭਣਾਗਾ। ਜਿਵੇਂ 1945 ਦੇ ਵਿੱਚ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰ ਦੇ ਉੱਤੇ ਅਮਰੀਕਾ ਨੇ ਬੰਬ ਸੁੱਟਿਆ ਸੀ, ਉਦੋਂ ਬਾਅਦ ਉਹਨਾਂ ਦੇ ਬੱਚੇ ਲੂਲੇ ਲੰਗੜੇ ਪੈਦਾ ਹੋਣੇ ਸ਼ੁਰੂ ਹੋ ਗਏ ਸੀਗੇ ਨਾ, ਉਹ ਸਟੇਜ ਤੇ ਆਏ ਪਏ ਆ। ਇੱਥੇ ਸਿੰਪਟਮ ਉਹ ਸਟੇਜ ਤੇ ਆਏ ਪਏ ਆ। ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਕਹਿੰਦਾ 60 ਫੁੱਟ ਟੋਏ ਤੋਂ ਜਾ ਕੇ ਚੈਨ ਡੋਰੀ ਬਦਲ ਦਿੰਦਾ ਮੈਂ। ਤੇ ਜੇ ਤੂੰ ਜੱਟਾਂ ਦਾ ਮੁੰਡਾ ਤੇ ਜੁਰਤ ਵੀ ਰੱਖ ਫਿਰ ਜੱਟਾਂ ਵਾਲੀ। ਅਸੀਂ ਕਹਿੰਦੇ ਇਹਨੂੰ ਬੰਦ ਕਰਨ ਦਾ ਕੰਮ ਕਰ, ਅਸੀਂ ਵੀ ਮੰਨ ਜਾਾਂਗੇ ਤੂੰ ਜੱਟਾਂ ਦਾ ਮੁੰਡਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਜਾਨੀ ਕਿ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਮੁਲਾਕਾਤ ਤੁਹਾਡੇ ਨਾਲ ਜੀਰਾ ਫੈਕਟਰੀ ਤੋਂ ਕਰਵਾਉਣ ਜਾ ਰਹੇ ਹਾਂ। ਜਿਹੜੀ ਜ਼ਮੀਨ ਦੇ ਉੱਪਰ ਖੜੇ ਹਾਂ ਇਹ ਇਸੇ ਵੀਰ ਦੀ ਜ਼ਮੀਨ ਆ। ਫਤਿਹ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਾਂਗੇ ਬਾਈ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਰ। ਬਈ ਕਹਿੰਦੇ ਕਿ ਜੇਲ੍ਹ ਦਾ ਦੌਰਾ ਵੀ ਕਰ ਆਏ ਆ, ਕਿੱਦਾਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਕਿ ਸਰਕਾਰ ਕਿੰਨੀ ਕੁ ਕਰੜੀ ਲੱਗੀ ਉੱਥੇ ਜੇਲ੍ਹ ਦੇ ਵਿੱਚ? ਦੇਖੋ ਜੀ, ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੇ ਪਾਣੀਆਂ ਲਈ ਜੇ ਸਾਡੇ ਵਰਗੇ ਨਿਮਾਣੇ ਬੰਦਿਆਂ ਨੂੰ ਜੇਲ੍ਹਾਂ ਵੀ ਜਾਣੀਆਂ ਪੈ ਜਾਣ ਤਾਂ ਅਸੀਂ ਜਾਣ ਲਈ ਤਿਆਰ। ਸਾਨੂੰ ਕੋਈ ਦੁੱਖ ਨਹੀਂ ਗਾ। ਮੈਂ ਜੇਲ੍ਹ ਜਾ ਕੇ ਆਇਆ, ਮੈਨੂੰ ਮਾਣ ਆ ਇਸ ਗੱਲ ਤੇ ਵੀ ਮੈਂ ਪੰਜਾਬ ਦੇ ਪਾਣੀਆਂ ਲਈ ਜੇਲ੍ਹ ਜਾ ਕੇ ਆਇਆ। ਕਿਉਂਕਿ ਜਦੋਂ ਅਸੀਂ ਜੇਲ੍ਹ 'ਚ ਸੀਗੇ ਉਹ ਸਾਨੂੰ ਪੁੱਛਦੇ ਸੀ ਨਾਲ ਦੇ ਕੈਦੀ ਵੀ ਤੁਸੀਂ ਕਿਸ ਕੰਮ ਬਾਬਤ ਆਏ ਹੋ। ਅਸੀਂ ਉਹਨਾਂ ਨੂੰ ਦੱਸਦੇ ਸੀ ਵੀ ਬਾਈ ਅਸੀਂ ਤਾਂ ਪਾਣੀ ਦੀ ਲੜਾਈ ਲੜ ਰਹੇ ਹਾਂ, ਸਾਡਾ ਪਾਣੀ ਪੋਲਿਊਟ ਕਰਤਾ ਮਾਲਬੋਸ ਨਾਮ ਦੀ ਇੰਡਸਟਰੀ ਨੇ, ਅਸੀਂ ਤਾਂ ਉਹਦੇ ਕਰਕੇ ਆਏ ਹਾਂ। ਉਹਨਾਂ ਨੇ ਕਿਹਾ ਵੀ ਤੁਸੀਂ ਤਾਂ ਅਸਲੀ ਹੀਰੋ ਹੋ, ਕਿਉਂਕਿ ਸਾਂਝੀ ਲੜਾਈ ਅੱਜ ਕੱਲ੍ਹ ਬਾਈ ਜੀ ਕੋਈ ਨਹੀਂ ਲੜਦਾ ਗਾ, ਕੋਈ ਨਹੀਂ ਲੜਦਾ ਗਾ। ਕਿਸੇ ਕੋਲ ਟਾਈਮ ਹੈ ਨਹੀਂ ਸਾਂਝੀ ਲੜਾਈ ਲੜਨ ਦਾ। ਹਰ ਕੋਈ ਆਪਦੀ ਲੜਾਈ ਤਾਂ ਲੜ ਲੈਂਦਾ, ਸਾਂਝੀ ਲੜਾਈ ਲੜਦੇ ਉਹ ਆ ਜਿਹੜੇ ਯੋਧੇ ਹੁੰਦੇ ਆ, ਜਿਨ੍ਹਾਂ ਨੂੰ ਆਪਦੇ ਵਤਨ ਨਾਲ ਪਿਆਰ ਹੁੰਦਾ, ਜਿਨ੍ਹਾਂ ਨੂੰ ਆਪਦੀ ਮਿੱਟੀ ਨਾਲ ਪਿਆਰ ਹੁੰਦਾ, ਉਹ ਲੜਾਈ ਲੜਦੇ ਆ। ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਇੰਨੀ ਕੋਸ਼ਿਸ਼ ਕੀਤੀ ਜੀ ਵੀ ਸਾਨੂੰ ਦਬਾਉਣ ਲਈ ਮੈਂ ਦੱਸ ਨਹੀਂ ਸਕਦਾ। ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਮੇਰੇ ਤੇ ਕੀਤਾ। ਇੱਕ ਪਰਚਾ ਨਹੀਂ ਕੀਤਾ, 15 ਪਰਚੇ ਕੀਤੇ ਇਹਨਾਂ ਨੇ ਮੇਰੇ ਤੇ ਰੈਸਟ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਹੀ ਕੀਤਾ। ਮੈਂ ਤਾਂ ਅੱਗੇ ਹੋ ਕੇ ਆਪਦੀ ਗ੍ਰਿਫਤਾਰੀ ਦਿੱਤੀ ਆ ਜੀ, ਘਰੋਂ ਹੀ ਦਿੱਤੀ ਆ। ਮੈਂ ਕਿਹਾ ਤੁਸੀਂ ਮੈਨੂੰ ਫੜਨ ਆਏ ਹੋ ਤੇ ਲੈ ਜਾਓ ਫਿਰ ਫੜ ਕੇ ਬਾਈ। ਮੈਨੂੰ ਫੜਨ ਨਾਲ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਕਰ ਲਾਂਗੇ ਫਿਰ ਬਾਈ, ਪਰ ਬਗਾਵਤ ਮੈਂ ਕਿਹਾ ਅਸੀਂ ਇਹੋ ਜਿਹੀ ਕਰਾਂਗੇ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਤੋਂ ਜਵਾਬ ਨਹੀਂ ਦਿੱਤਾ ਜਾਣਾਗਾ। ਤੇ ਜਿਹੜਾ 2024 ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਆਊਗਾ ਉਹ 'ਚ ਭਗਵੰਤ ਮਾਨ ਨੂੰ ਬਹੁਤ ਬੁਰੀ ਤਰ੍ਹਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ ਵੀ ਜਿਹੜੀਆਂ ਉਹਨੇ ਇੱਥੇ ਕੀਤੀਆਂ।
ਜਿਹੜੀਆਂ ਧੱਕੇਸ਼ਾਹੀਆਂ ਕੀਤੀਆਂ ਸਾਡੇ ਨਾਲ, ਕਿਉਂਕਿ FIRਾਂ ਦੀਆਂ ਸਾਡੇ ਕੋਲ ਸਾਰੀਆਂ ਫੋਟੋ ਕਾਪੀਆਂ ਹੈਗੀਆਂ। ਜੋ ਕੁਛ ਅਸੀਂ ਲੋਕਾਂ 'ਚ ਵਿਖਾਵਾਂਗੇ, ਅਸੀਂ ਲੋਕਾਂ 'ਚ ਵਿਖਾਵਾਂਗੇ ਵੀ ਆਹ ਦੇਖੋ ਜੀ, ਅਸੀਂ ਤਾਂ ਪੰਜਾਬ ਦੇ ਹੱਕਾਂ ਲਈ ਬੈਠੇ ਸੀਗੇ, ਧਰਨੇ ਤੇ ਬੈਠੇ ਸੀ ਤੇ ਇਹਨੇ ਚੱਕ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਪਾਇਆ। ਇੱਥੋਂ ਤੱਕ ਕਰਕੇ ਸਾਡਾ ਤਾਂ 4 ਬੰਦਿਆਂ ਦਾ ਰਿਮਾਂਡ ਲੈਣ ਨੂੰ ਵੀ ਤਿਆਰ ਸੀਗੇ ਇਹ, ਤੇ ਇਹਨਾਂ ਨੇ ਮਾਲਬਰੋਸ ਵਾਲਿਆਂ ਨੇ ਵੀ ਪੂਰਾ ਪ੍ਰੋਗਰਾਮ ਬਣਾਇਆ ਸੀ ਇਹਨਾਂ ਨੂੰ 3-4 ਮਹੀਨਿਆਂ ਲਈ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਫਤਿਹ, ਜੇ ਅਸੀਂ ਗੱਲ ਕਰਦੇ ਹਾਂ, ਕਿਸੇ ਟਾਈਮ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਬਸੇ ਮੈਂ ਉਜੜਾ, ਹਨਾ, ਤੇ ਪੰਜਾਬ ਦੇ ਪਾਣੀਆਂ ਦੀ ਗੱਲ ਅਕਾਲੀ ਦਲ ਨੇ ਕਰੀ, ਪਰ ਇਹ ਕਹਿੰਦੇ ਕਿ ਫੈਕਟਰੀ ਵੀ ਅਕਾਲੀ ਦਲ ਦੇ ਰਾਜ 'ਚ ਲੱਗੀ ਸੀ। ਸਰ ਮੈਂ ਤੁਹਾਨੂੰ ਦੱਸਦਾ ਜੀ ਗੱਲ, ਇਹ ਦੀਪ ਮਲਹੋਤਰਾ ਅਕਾਲੀ ਦਲ ਦੀ ਦੇਣ ਆ, ਇਹ ਦੇਣ ਹੀ ਅਕਾਲੀ ਦਲ ਦੀ ਆ। ਅਕਾਲੀ ਦਲ ਦੇ ਰਾਜ ਤਾਂ ਇਹ MLA ਬਣਿਆ ਸੀਗਾ 2007 ਦੇ ਵਿੱਚ, ਇੱਕ ਯੂਨਿਟ ਦਾ ਸੁਖਬੀਰ ਬਾਦਲ ਆ ਕੇ ਇੱਥੇ ਉਦਘਾਟਨ ਕਰਕੇ ਜਾਂਦਾ। ਇਹ ਦੇਣ ਹੀ ਅਕਾਲੀ ਦਲ ਦੀ ਹੈ ਜੀ। ਸੁਖਬੀਰ ਬਾਦਲ ਤਾਂ ਮੈਂ ਕਈ ਬੰਦਿਆਂ ਤੋਂ ਸੁਣਿਆ ਇਹ ਕਹਿੰਦਾ ਹੁੰਦਾ ਸੀਗਾ ਵੀ ਮੈਂ ਕਈ ਵਾਰੀ ਇੱਥੋਂ ਫਰੀ 'ਚ ਦਾਰੂ ਆਪਦੇ ਹਲਕਿਆਂ 'ਚ ਵੰਡਦਾ ਰਿਹਾ, ਵੀ ਮੇਰੀ ਇਹਨਾਂ ਸਾਂਝ ਆ, ਮੈਨੂੰ ਟਿਕਟ ਦਿੱਤੀ ਆ, ਲਿਹਾਜ਼ਾਂ ਇਹਨਾਂ ਦੀਆਂ। ਤੇ ਦੇਣ ਇਹ ਅਕਾਲੀ ਦਲ ਦੀ ਹੈ ਜੀ, ਸਹੀ ਮੈਨੇ ਦੇ ਵਿੱਚ ਲੱਗੀ ਸੀਗੀ ਉਦੋਂ ਜਦੋਂ ਸਮਾਂ ਸੀ, ਉਦੋਂ ਕਾਂਗਰਸ ਦੇ ਸਰਕਾਰ 'ਚ ਲੱਗ ਗਈ, 7 'ਚ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਇਹਨੇ ਅਕਾਲੀ ਦਲ ਨਾਲ ਸਾਂਝਾਂ ਪਾਲੀਆਂ ਤੇ 10 ਸਾਲ ਰੱਜ ਕੇ ਆਪਦੀ ਇੰਡਸਟਰੀ ਚਲਾਈ ਆ ਤੇ ਥੱਲੇ ਪਾਣੀ ਪਾਇਆ, ਪਾਣੀ ਅੰਡਰਗਰਾਊਂਡ ਵਾਟਰ ਪੋਲਿਊਟ ਕੀਤਾ ਤੇ ਬੰਦੇ ਮਾਰੇ ਆ ਜੀ ਇਹਨਾਂ ਨੇ। ਜਿਹੜਾ TDS ਆ ਵਾਟਰ ਦਾ 2000+ ਆ ਰਿਹਾ ਜੀ ਸਾਡੇ ਇਲਾਕੇ ਦਾ। ਇਹ ਸਾਰਾ ਕੁਝ ਇਹਦੀ ਦੇਣ ਮਾਲਬਰੋਸ ਇੰਡਸਟਰੀ ਆ ਤੇ ਇੰਨਾ ਇਹਨਾਂ 'ਚ ਹਕਾਰ ਆ। ਹੁਣ ਮੈਂ ਇਹਨਾਂ ਦੀ ਗੱਲ ਦੱਸਦਾ, ਜਦੋਂ ਸਾਨੂੰ 18 ਤਰੀਕ ਨੂੰ ਅਰੈਸਟ ਕੀਤਾ, ਇਹਨਾਂ ਦਾ MD ਪਵਨ ਬਾਂਸਲ ASI ਕੋਲੇ ਬੈਠ ਕੇ ਸਾਡੇ ਤੇ ਧਾਰਾਂ ਲਵਾ ਰਿਹਾ। ਕੋਲੇ ਪਵਨ ਬਾਂਸਲ ਬੈਠਾ, ਕੋਲੇ ਬੈਠਾ ਇਹਨਾਂ ਦਾ ਵਕੀਲ ਮਾਲਬਰੋਸ ਦਾ, ਉਹ ਦੱਸ ਰਿਹਾ ਜਦੋਂ ਬੰਦਿਆਂ ਦਾ ਪੋਰਟਫੋਲੀਓ ਖੋਲ੍ਹਦੇ ਆ, ਆ ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ, ਫਲਾਣੇ ਤੇ ਇੰਨੀਆਂ ਲਾ। ਕਿੱਡੀ ਸ਼ਰਮ ਦੀ ਗੱਲ ਹੈ, ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਸਾਰਾ ਐਡਮਿਨਿਸਟ੍ਰੇਸ਼ਨ ਰਲਿਆ ਹੋਇਆ ਜੀ ਇਹਨਾਂ ਦੇ ਨਾਲ। ਉਹ ਫੈਕਟਰੀ ਚਲਾਉਣ ਦੇ ਹੱਕ 'ਚ ਆ। ਇਹ ਤਾਂ ਜਦੋਂ ਜਥੇਬੰਦੀਆਂ ਨੇ ਬਾਅਦ 'ਚ ਆ ਕੇ ਇੱਥੇ ਵਿਖਾਇਆ ਆਪਦਾ ਜ਼ੋਰ, ਉਹ ਕਹਿੰਦੇ ਵੀ ਇਹ ਨਾ ਸੋਚੋ ਵੀ ਅਸੀਂ ਲੋਕ ਹੈਗੇ ਆ ਵੀ ਇਹ ਇਕੱਲੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਨਾਲ ਆ। ਫਿਰ ਇਹ ਦਬੇ ਆ, ਫਿਰ ਭਗਵੰਤ ਮਾਨ ਦੀ ਥੋੜੀ ਜਿਹੀ ਹਵਾ ਜੀ ਨਿਕਲੀ ਆ ਵੀ ਉਹਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਹੁਣ ਮੈਨੂੰ ਬਰਦਾਸ਼ਤ ਨਹੀਂ ਕਰਨਾ ਬਾਲਾ ਟਾਈਮ, ਕਿਉਂਕਿ ਲੋਕਾਂ ਨੇ ਤਾਂ ਦੇਖੋ ਜੀ ਇੱਥੋਂ ਉਹਨਾਂ ਨੂੰ ਵੀ ਭਜਾਤਾ ਜਿਹੜੇ ਵਾਅਦਾ ਕਰਦੇ ਸੀ ਰਾਜ ਕਰਾਂਗੇ 25 ਸਾਲ, ਤੇ ਲੋਕਾਂ ਨੇ ਤਾਂ ਉਹਨਾਂ ਦੀ ਵੀ ਛੁੱਟੀ ਕਰਤੀ ਆ। ਤੇ ਇਹ ਕਿਹੜੇ ਬਾਗ ਦੀ ਮੂਲੀ ਆ ਜੀ, ਇਹਨਾਂ ਤੁਹਾਨੂੰ ਤੰਗ ਕਰਦੇ ਰਹਿਣਗੇ 2024